वेलकम दोस्तों। अज आपां माइक्रोसॉफ्ट दे जो सॉफ्टवेयर ने उन्हां बारे गल करांगे, उन्हां दे यूज की ने उन्हां बारे गल करांगे, कित्थों डाउनलोड करने ने, की उन्हां दा प्राइस है। सो बेसिकली माइक्रोसॉफ्ट ऑफिस जे तुसीं सिंपली माइक्रोसॉफ्ट ऑफिस टाइप करोगे, उन्हां दी वैबसाइट ते जाओगे microsoft.com 365। सो माइक्रोसॉफ्ट ऑफिस दे जिहड़े सॉफ्टवेयर ने वो बेसिकली तुसी अपनी स्टडी दे लई, असाइनमेंट बनाने दे लई, अपने बिजनेस दे विच, अपने हर रोज़ की जिंदगी दे विच, जिवें तुसी अपना कोई हिसाब लिखना है वही खाते दे तौर ते, जां तुसी अपनी टीम नू मैनेज करना है, जां तुसी कोई प्रेजेंटेशन देनी है, तुसी ईमेल ना देनियां ने, तुसी कोई नोट्स बनाने ने, तां तुसी कोई डाटा भी सेव करना है, इन्हां सारियां चीज़ां लई तुसी माइक्रोसॉफ्ट ऑफिस से तुसी सॉफ्टवेयर यूज़ कर सकते हो। डिपेंड करता है कि तुहाडी तुसी किस चीज़ बारे यूज़ कर रहे हो। तुसी अपने परसनल यूज लई कर रहे हो, तुसी परसनल एंड फैमिली प्लान डाउनलोड कर सकते हो, तुसी बिजनेस यूज कर लई, जां तुहाडी कोई वड्डी ऑर्गनाइजेशन है, जां तुसी एजुकेशन परपज लई यूज़ कर सकते हो। सिंपली तुसी माइक्रोसॉफ्ट ऑफिस तुसी टाइप करोगे उहदे विच गूगल दे विच सर्च बार दे विच, तो तुसीं वक्रियां वक्रियां वैबसाइटां दे उन्हां दे वक्रे वक्रे प्राइस देख सकते हो कि माइक्रोसॉफ्ट ऑफिस दे जिहड़े सॉफ्टवेयर तुसीं डाउनलोड कर सकते हो। उन्हां दी वैबसाइट दे जाके तुसीं microsoft.com 365 दे जे तुसीं क्लिक करोगे, उत्थे जाके भी तुसीं डिफरेंट प्लान देख सकते हो। देखो फॉर होम है, फॉर बिजनेस है। सो फॉर होम दे लई इहदे च वर्ड, एक्सेल, पावरपॉइंट, वन नोट, आउटलुक, ये सारी चीज़ा मतलब इनकलूड ने। कि चीज़ा तुसी यूज़ कर सकते हो, केड़ा विंडो, मैक या एंड्रॉयड कितने तुसी यूज़ करना है, उसका प्राइस की है। सो आप देख सकते हो 129 ईयरली प्राइस है, ये 99 ईयरली प्राइस है। ये मतलब घट चीज़ा इनकलूड हो, अप टू 6 पीपल यूज़ कर सकते हैं, या अप टू 1 परसन यूज़ कर सकते हैं। अगर डिफरेंट ऑप्शन होर भी ने कि माइक्रोसॉफ्ट 365 फैमिली है, ईयरली प्लान है, ईयरली प्लान है, पर आज देखो वन टाइम परचेज फॉर पीसी ऑन एंड मैक। ये कि एक क्लासिक है, ये प्रीमियम है, थोड़े फंक्शन ज़्यादा होबियसली ईयरली चार्ज करे थानू, होर भी काफ़ी चीज़ा इनकलूड ने, पर ये सिंपली इनिया जा रही इनकलूड नहीं है, पर थोड़ी पेमेंट सिर्फ एक बार पेमेंट होगी। चीपर ऑप्शन के लिए तुसी सिंपली गूगल दे विच टाइप करो माइक्रोसॉफ्ट ऑफिस वन टाइम परचेज, एंटर करो, तुहानू दूसरिया वैबसाइटों तो जिस तरह softwear.com फॉर एग्जाम्पल आप क्लिक करते हैं $29 वाला। सो ये वर्ड, एक्सएल, पावरपॉइंट, वन नोट, आउटलुक, पब्लिश, एक्सेस, स्काई फॉर बिजनेस है, बेसिक जिहड़े अपने सॉफ्टवेयर सारे तो ये है। तुसी बाय इट नाउ करना है, तुसी चेकआउट करोगे, पे करोगे, अपना तुहानू जिहड़ी ओह की सेंड कर देंगे अपनी तुहानू ईमेल राही, जां तुहानू एक बेसिकली परचेज करदे हर इत्थे की एक हो जाएगी तुसी ओह, फिर उन्हां दी वैबसाइट ते जाके जो तुसी डाउनलोड करोगे तो की ना तुसी एक्टिवेट करना है, तुहाडे सॉफ्टवेयर ओह सारे एक्टिवेट हो जाएंगे ऑटोमैटिक। उन्हों का यूज़ की अगे दोस्तों आप इस चीज़ बारे डिस्कस करते हैं। तो वन ड्राइव का की यूज़ है, वन ड्राइव का यूज़ है कि तुसी एक ताटा एक स्टोरेज है, तुसी फोटो, तुसी अपने डॉक्यूमेंट्स, तुसी कुछ भी डाटा, कोई भी डाटा तुसी इहदे विच सेव कर सकते हो, तो तुसी अपने मोबाइल तो, तुसी किसी डिफरेंट लैपटॉप तो, किते भी तुसी वो डाटा अपना एक्सेस कर सकते। बेसिकली तो तुसी लोगो देख सकते हो, क्लाउड बनया हुआ कि क्लाउड सर्विस है, जे तुसी डाटा स्टोर कर सकते हो अते तुसी कितों भी किसी भी डिवाइस तो एक्सेस कर सकते हो सिंपली अपने लॉगिन दे नाल। बहुत ही वधिया सॉफ्टवेयर है, इहदे च तुसी सेंड भी कर सकते हो डाटा किसी दूसरे परसन नूं, एक डॉक्यूमेंट की एक्सेस दे सकते हो जिस नाल ओह तुहाडा सारा ओह चीज़ देखेगा जिहड़ा जिस दी तुसी एक्सेस दोगे। एक फाइल नूं तुसी मान लो 10 MB की फाइल है जिन्हों तुसी ईमेल राही नहीं सेंड कर सकते, वो सिंपली तुसी वन ड्राइव दे विच सेव करके वो जिहड़े लोगों नूं तुसी सेंड करना चाहते हो उन्हां नूं तुसी उसका लिंक सेंड कर सकते हो,
सिंपली ਤੁਹਾਡੀ ਡਾਟਾ ਵੀ ਬਚ ਜਾਏਗਾ, ਇੰਟਰਨੈਟ ਦਾ ਡਾਟਾ ਵੀ ਬਚ ਜਾਏਗਾ। ਤੇ ਅੱਗੇ ਆਪਣਾ ਇਹਦਾ ਵਰਡ ਡਾਕੂਮੈਂਟ, ਵਰਡ ਦੇ ਵਿੱਚ ਕਾਫੀ ਚੀਜ਼ਾਂ ਆਈਆਂ ਨੇ। ਤੁਸੀਂ ਲੈਟਰ ਲਿਖਣਾ ਹੈ, ਐਪਲੀਕੇਸ਼ਨ ਲਿਖਣੀ ਹੈ, ਤੁਸੀਂ ਕੋਈ ਇਨਵੋਇਸ ਬਣਾਉਣੀ ਹੈ ਆਪਣੀ ਕੰਪਨੀ ਲਈ, ਜਾਂ ਤੁਸੀਂ ਕੋਈ ਕਿਸੇ ਵੀ ਪ੍ਰਕਾਰ ਦਾ ਰਿਕਾਰਡ ਸੇਵ ਕਰਨਾ, ਉਹ ਤੁਸੀਂ ਵਰਡ ਦੇ ਵਿੱਚ ਕਰ ਸਕਦੇ ਹੋ। ਉਹ ਜਿੱਦਾਂ ਆਪਾਂ ਵਰਡ ਡਾਕੂਮੈਂਟ ਓਪਨ ਕੀਤਾ, ਇਹਦੇ 'ਚ ਆਪਣਾ ਬਲੈਂਕ ਡਾਕੂਮੈਂਟ ਹੈ, ਤੁਸੀਂ ਰੈਜ਼ਿਊਮੇ ਬਣਾ ਸਕਦੇ ਹੋ, ਤੁਸੀਂ ਕੋਈ ਫਲਾਇਰ ਬਣਾਉਣਾ ਉਹ ਬਣਾ ਸਕਦੇ ਹੋ, ਤੁਸੀਂ ਕੁਛ ਵੀ ਬਣਾ ਸਕਦੇ। ਆਲਰੇਡੀ ਟੈਂਪਲੇਟਸ ਵੀ ਹੁੰਦੀਆਂ ਨੇ ਵਿੱਚ, ਬਿਜ਼ਨਸ ਕਾਰਡਸ ਬਣਾ ਸਕਦੇ, ਤੁਸੀਂ ਲੈਟਰ ਬਣਾ ਸਕਦੇ ਹੋ, ਮਤਲਬ ਬਹੁਤ ਸਾਰੀਆਂ ਆਲਰੇਡੀ ਟੈਂਪਲੇਟਸ ਹੁੰਦੀਆਂ ਵੀ ਨੇ। ਪਰ ਤੁਸੀਂ ਇੱਕ ਬਲੈਂਕ ਡਾਕੂਮੈਂਟ ਲੈ ਕੇ ਇਹਦੇ 'ਚ ਕੁਛ ਵੀ ਆਪਣਾ ਲੈਟਰ ਤੁਸੀਂ ਲਿਖ ਸਕਦੇ ਹੋ। ਕਿਵੇਂ ਯੂਜ਼ ਕਰਨਾ ਆਪਾਂ ਅਗਲੇ ਲੈਸਨਾਂ ਦੇ ਵਿੱਚ ਡਿਸਕਸ ਕਰਾਂਗੇ। ਬੇਸਿਕਲੀ ਆਪਾਂ ਅੱਜ ਇਸ ਲੈਸਨ 'ਚ ਗੱਲ ਕਰ ਰਹੇ ਹਾਂ ਕਿ ਇਹ ਸੋਫਟਵੇਅਰ ਕੀ ਨੇ ਅਤੇ ਇਹਨਾਂ ਦੇ ਕੀ ਯੂਜਿਜ ਨੇ। ਇਹਦੇ ਅੱਗੇ ਡਿਫਰੈਂਟ ਚੀਜ਼ਾਂ ਨੇ, ਤੁਸੀਂ ਫੋਰਮੈਟ ਹੈ, ਲੇਆਊਟ ਹੈ, ਵਿਊ ਹੈ, ਡਿਵੈਲਪਰ ਹੈ, ਵਨ ਨੋਟ। ਦੋਸਤੋ ਇਹ ਆਪਣਾ ਨੋਟ ਵਨ ਨੋਟ ਹੈ। ਮੰਨ ਲਓ ਤੁਸੀਂ ਵਨ ਨੋਟ ਤੁਸੀਂ ਆਪਣੇ ਮੋਬਾਈਲ 'ਤੇ ਡਾਊਨਲੋਡ ਕੀਤਾ ਹੋਇਆ, ਆਪਣੇ ਲੈਪਟੋਪ 'ਤੇ, ਆਪਣੇ ਕੰਪਿਊਟਰ 'ਤੇ, ਆਪਣੇ ਸਾਰੀਆਂ ਡਿਵਾਈਸਾਂ 'ਤੇ ਡਾਊਨਲੋਡ ਕੀਤਾ ਹੋਇਆ। ਤੁਸੀਂ ਇੱਥੇ ਆਪਣਾ ਨੋਟ ਬਣਾਇਆ ਕਿ ਮੈਂ ਅੱਜ ਅਸਾਈਨਮੈਂਟ ਕਰਨੀ ਹੈ ਆਪਣੀ, ਅਸਾਈਨਮੈਂਟ ਇਹ ਟਾਸਕ ਤੁਸੀਂ ਕਿੰਨੇ ਵੀ ਫਿਨਿਸ਼ ਫਰਾਈਡੇ ਤੱਕ ਫਿਨਿਸ਼ ਕਰਨਾ। ਜੇ ਤੁਸੀਂ ਇਹਨੂੰ ਕਲੋਜ਼ ਕਰੋਗੇ ਆਟੋਮੈਟਿਕਲੀ ਜਿਹੜੀਆਂ ਜਿਹੜੀਆਂ ਮਤਲਬ ਇਹਦਾ ਹੈਡਿੰਗ ਹੈ ਕਿਹੜੀ ਅਸਾਈਨਮੈਂਟ, ਸਾਇੰਸ ਦੀ, ਸਾਇੰਸ ਐਂਡ ਕੰਪਿਊਟਰ। ਜੇ ਤੁਸੀਂ ਇਹਨੂੰ ਕਲੋਜ਼ ਕਰੋਗੇ ਇਹ ਸਾਰੀਆਂ ਡਿਵਾਈਸਾਂ 'ਤੇ ਤੁਸੀਂ ਤੁਹਾਡੀ ਅਪਡੇਟ ਹੋ ਜਾਏਗੀ। ਇਸ ਇਹਨੂੰ ਕਿਵੇਂ ਯੂਜ਼ ਕਰਨਾ ਆਪਾਂ ਅੱਗੇ ਡਿਸਕਸ ਕਰਾਂਗੇ। ਅੱਗੇ ਆਪਣਾ ਆਇਆ ਦੋਸਤੋ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ। ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਬੇਸਿਕਲੀ ਕੀ ਹੈ ਕਿ ਤੁਸੀਂ ਆਪਣੀ ਕਿਸੇ ਕੰਪਨੀ ਦੇ ਬੌਸ ਨੂੰ ਜਾਂ ਆਪਣੀ ਕੰਪਨੀ ਦੇ ਵਰਕਰਾਂ ਨੂੰ ਤੁਸੀਂ ਕੋਈ ਪ੍ਰੈਜੈਂਟੇਸ਼ਨ ਦੇਣੀ ਹੈ ਕਿ ਤੁਹਾਡੇ ਅਗਲੇ 6 ਮੰਥ ਦੇ ਪਲਾਨ ਕੀ ਨੇ, ਜਾਂ ਤੁਸੀਂ ਸਕੂਲ 'ਚ ਕੋਈ ਪ੍ਰੈਜੈਂਟੇਸ਼ਨ ਦੇਣੀ ਆਪਣੀ ਅਸਾਈਨਮੈਂਟ ਨੂੰ ਲੈ ਕੇ, ਤੁਸੀਂ ਵਿੱਚ ਬਲੈਂਕ ਪ੍ਰੈਜੈਂਟੇਸ਼ਨ ਵੀ ਯੂਜ਼ ਕਰ ਸਕਦੇ। ਡਿਫਰੈਂਟ ਸਲਾਈਡਾਂ ਹੋਣਗੀਆਂ ਅਤੇ ਉਹ ਕਿਸ ਤਰ੍ਹਾਂ ਦਿਖਣਗੀਆਂ ਉਹ ਬੇਸਿਕਲੀ ਮੰਨ ਲਓ ਤੁਹਾਡੀ ਅਸਾਈਨਮੈਂਟ ਹੈ ਅਤੇ ਆਪਣਾ ਤੁਸੀਂ ਇਸਨੂੰ ਪਲੇ ਕਰ ਸਕਦੇ। ਸੋ ਜਿਵੇਂ ਜਿਵੇਂ ਮੈਂ ਨੈਕਸਟ ਨੈਕਸਟ ਦੱਬਾਂਗਾ ਅੱਗੇ ਮੇਰੀ ਜਿਹੜੀ ਪ੍ਰੈਜੈਂਟੇਸ਼ਨ ਹੈ ਉਹ ਚੱਲਦੀ ਜਾਏਗੀ, ਜੋ ਜੋ ਤੁਸੀਂ ਨੋਟਸ ਬਣਾਏ ਹੋਣਗੇ ਉਹ ਚੱਲਦੀ ਜਾਏਗੀ। ਤੁਸੀਂ ਨੋਟਸ ਲਿਖ ਸਕਦੇ ਹੋ ਥੱਲੇ ਜਿਹੜੇ ਕਿ ਸਾਨੂੰ ਤੁਹਾਨੂੰ ਸਿਰਫ ਦਿਖਣਗੇ, ਦੋ ਸਕਰੀਨਾਂ 'ਤੇ ਆਉਣਗੀਆਂ। ਅੱਗੇ ਡਿਸਕਸ ਕਰਾਂਗੇ ਡਿਟੇਲ ਦੇ ਵਿੱਚ, ਪਰ ਡਿਫਰੈਂਟ ਚੀਜ਼ਾਂ ਤੁਸੀਂ ਯੂਜ਼ ਕਰ ਸਕਦੇ। ਇਹ ਆ ਗਿਆ ਆਪਣਾ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਦਾ ਜਿਹੜਾ ਆਪਣਾ ਸੋਫਟਵੇਅਰ ਹੈ ਜਿਹੜਾ ਆਪਣਾ। ਅੱਗੇ ਆਪਣਾ ਆਉਂਦਾ ਐਕਸਲ, ਜਿਹੜਾ ਕਿ ਮੇਰੇ ਖਿਆਲ ਸਾਰੇ ਸੋਫਟਵੇਅਰਾਂ 'ਚੋਂ ਐਕਸਲ ਜਿਹੜਾ ਕਾਫੀ ਪਾਪੂਲਰ ਹੈ, ਕਿਉਂਕਿ ਐਕਸਲ ਦੇ ਵਿੱਚ ਤੁਸੀਂ ਬਹੁਤ ਬਹੁਤ ਚੀਜ਼ਾਂ ਜ਼ਿਆਦਾ ਕਰ ਸਕਦੇ। ਚਾਰਟ ਬਣਾ ਸਕਦੇ ਹੋ, ਤੁਸੀਂ ਡਾਟਾ ਸੇਵ ਕਰ ਸਕਦੇ ਹੋ, ਆਪਣਾ ਸਾਰਾ ਈਅਰਲੀ ਹਿਸਾਬ ਕਰ ਸਕਦੇ ਹੋ, 10 ਸਾਲ, 15 ਸਾਲ, 20 ਸਾਲ, ਆਪਣੀ ਸਾਰੀ ਜ਼ਿੰਦਗੀ ਦਾ ਹਿਸਾਬ ਕਰ ਸਕਦੇ ਹੋ। ਤੁਸੀਂ ਆਪਣੀ ਟੀਮ ਨੂੰ, ਟੀਮ ਦਾ ਪਲੈਨਰ ਅਤੇ ਟਰੈਕਰ ਬਣਾ ਸਕਦੇ ਹੋ, ਤੁਸੀਂ ਬਜਟ ਬਣਾ ਸਕਦੇ ਹੋ, ਚਾਰਟ ਬਣਾ ਸਕਦੇ ਹੋ, ਕੈਲੰਡਰ, ਮਤਲਬ ਅਨਲਿਮਿਟਡ ਯੂਜ਼ ਨੇ। ਆਹ ਦੇਖੋ ਚਾਰਟ ਹੈਗੇ ਨੇ ਜੀ ਇੱਥੇ ਆਪਣਾ, ਮਤਲਬ ਇਹਦੇ ਬਹੁਤ ਸਾਰੇ ਯੂਜ਼ ਨੇ। ਸਿੰਪਲੀ ਆਪਾਂ ਇਹਦੇ ਬਾਰੇ ਲੈਸਨ ਅੱਗੇ ਕਵਰ ਕਰਾਂਗੇ। ਕਾਫੀ ਟੈਬ ਨੇ ਇਹਦੇ 'ਚ, ਕਾਫੀ ਚੀਜ਼ਾਂ ਨੇ ਇਹਦੇ 'ਚ ਸਿੱਖਣ ਵਾਲੀਆਂ। ਇਹਦੇ 'ਚ ਪ੍ਰੋਗਰਾਮਿੰਗ ਵੀ ਤੁਸੀਂ ਕਰ ਸਕਦੇ ਹੋ ਇਹਦੇ 'ਚ, ਕਿਉਂਕਿ ਆਪਣੀ ਇੱਕ ਇਹਨਾਂ ਦੀ ਲੈਂਗੁਏਜ ਹੈ ਪ੍ਰੋਗਰਾਮਿੰਗ ਲੈਂਗੁਏਜ, ਜਿਹਦੇ ਨਾਲ ਤੁਸੀਂ ਬਹੁਤ ਸਾਰਾ ਆਟੋਮੈਟਿਕ ਚੀਜ਼ਾਂ ਇੱਕ ਸੈਕਿੰਡਾਂ ਦੇ ਵਿੱਚ ਹਜ਼ਾਰਾਂ ਲੱਖਾਂ ਚੀਜ਼ਾਂ ਦਾ ਹਿਸਾਬ, ਲੱਖਾਂ ਵਰਕਰਾਂ ਦਾ ਹਿਸਾਬ, ਮੈਂਬਰਾਂ ਦਾ ਹਿਸਾਬ, ਕਸਟਮਰਾਂ ਦਾ ਹਿਸਾਬ ਸਿਰਫ ਬਹੁਤ ਥੋੜ੍ਹੇ ਟਾਈਮ 'ਚ ਹੋ ਸਕਦਾ, ਜਿਹੜਾ ਕਿ ਆਪਾਂ ਨੂੰ ਮੈਨੂਅਲੀ ਕਰਨ 'ਤੇ ਪੂਰਾ ਦਿਨ ਲੱਗ ਸਕਦਾ। ਇਹਦੇ 'ਚ ਆਪਾਂ ਸਿਰਫ 10-15-20 ਸੈਕਿੰਡ ਦੇ ਵਿੱਚ ਕਰ ਸਕਦੇ ਹਾਂ। ਅੱਗੇ ਆਪਣਾ ਆ ਜਾਂਦਾ ਆਊਟਲੁੱਕ। ਆਊਟਲੁੱਕ ਹੈਗਾ ਆਪਣੀਆਂ ਈਮੇਲਾਂ ਬਾਰੇ। ਆਊਟਲੁੱਕ ਦੇ ਵਿੱਚ ਅਸੀਂ ਈਮੇਲ ਰਿਸੀਵ ਕਰ ਸਕਦੇ ਹਾਂ, ਈਮੇਲ ਸੈਂਡ ਕਰ ਸਕਦੇ ਹਾਂ, ਮਤਲਬ ਕਾਫੀ ਈਜ਼ੀ ਟੂ ਯੂਜ਼ ਹੈ। ਮਤਲਬ ਤੁਹਾਡਾ ਜਿਹੜੇ ਡੇ ਟੂ ਡੇ ਜਿਹੜੀਆਂ ਈਮੇਲਾਂ ਤੁਸੀਂ ਸੈਂਡ ਕਰਨੀਆਂ ਨੇ, ਬਹੁਤ ਸੌਖੇ ਤੁਸੀਂ ਤਰੀਕੇ ਨਾਲ ਤੁਸੀਂ ਮੈਨੇਜ ਕਰ ਸਕਦੇ ਹੋ।
ਅਤੇ ਤੁਸੀਂ ਆਪਣੇ ਟਾਸਕ ਇੱਥੇ ਸਾਈਡ 'ਤੇ ਬਣਾ ਸਕਦੇ ਹੋ, ਕੈਲੰਡਰ ਦੇਖ ਸਕਦੇ ਹੋ ਤੁਸੀਂ ਸਾਈਡ 'ਤੇ ਆਪਣਾ, ਅੱਗੇ ਡਿਫਰੈਂਟ ਆਪਸ਼ਨ ਹੋਰ ਵੀ ਹੈਗੇ ਨੇ ਵਿੱਚ ਦੇਖ ਸਕਦੇ। ਅੱਗੇ ਆਪਣੇ ਹੋਰ ਵੀ ਕਾਫੀ ਸੋਫਟਵੇਅਰ ਨੇ ਜਿੱਦਾਂ ਐਕਸੈਸ ਏ, ਸਕਾਈ ਫੋਰ ਬਿਜ਼ਨਸ ਏ, ਇਹ ਪ੍ਰੀਟੀ ਮੱਚ ਇੱਕ ਵਟਸਐਪ ਦੀ ਤਰ੍ਹਾਂ ਲਾ ਸਕਦੇ ਕਿ ਮੈਸੇਜ ਤੁਸੀਂ ਜੇ ਤੁਹਾਡੀ ਵੱਡੀ ਔਰਗਨਾਈਜੇਸ਼ਨ ਹੈ ਤੁਸੀਂ ਇਹਨੂੰ ਡਾਊਨਲੋਡ ਕਰਕੇ ਤੁਹਾਡੇ ਔਰਗਨਾਈਜੇਸ਼ਨ ਦੇ ਸਾਰੇ ਲੋਕ ਆਪਸ ਦੇ ਵਿੱਚ ਮੈਸੇਜ ਇੱਕ ਦੂਸਰੇ ਨੂੰ ਫੋਨ ਕੋਲ ਮੈਸੇਜ ਸਾਰਾ ਕੁਛ ਕਰ ਸਕਦੇ। ਪਰ ਜਿਹੜੀਆਂ ਮੇਨ ਬੇਸਿਕਸ ਐਪ ਨੇ ਇਹਦੀਆਂ ਮਾਈਕਰੋਸੋਫਟ ਦੀਆਂ, ਉਹ ਹੈਗਾ ਵਰਡ, ਐਕਸੈਲ, ਪਾਵਰਪੁਆਇੰਟ, ਆਊਟਲੁੱਕ। ਇਹ ਜਿਹੜੀਆਂ ਮਤਲਬ ਬੇਸਿਕ ਐਪ ਨੇ ਜਿਹੜੀਆਂ ਕਿ ਆਪਾਂ ਇੱਕ ਸਟੂਡੈਂਟ ਵੀ ਯੂਜ਼ ਕਰ ਸਕਦਾ ਅਤੇ ਇੱਕ ਬਿਜ਼ਨਸਮੈਨ ਵੀ ਯੂਜ਼ ਕਰ ਸਕਦਾ। ਜਿਹੜੀਆਂ ਅੱਗੇ ਪਬਲਿਸ਼ਰ ਆ ਗਿਆ, ਐਕਸੈਸ ਆ ਗਿਆ, ਸਕਾਈ ਫੋਰ ਬਿਜ਼ਨਸ, ਇਹ ਥੋੜ੍ਹੀਆਂ ਐਡਵਾਂਸ ਐਪ ਨੇ। ਅੱਗੇ ਹੋਰ ਜਿੱਦਾਂ ਪਾਵਰ ਬੀ ਆਈ ਹੈ, ਇਹਨਾਂ ਬਾਰੇ ਹਜੇ ਆਪਾਂ ਨਹੀਂ ਗੱਲ ਕਰਦੇ ਕਿਉਂਕਿ ਜੇ ਆਪਾਂ ਨੂੰ ਬੇਸਿਕ ਨੌਲੇਜ ਵਰਡ, ਐਕਸੈਲ, ਪਾਵਰਪੁਆਇੰਟ ਅਤੇ ਆਊਟਲੁੱਕ ਦੀ ਹੋਏਗੀ, ਆਟੋਮੈਟਿਕਲੀ ਅਸੀਂ ਜਿਹੜੀਆਂ ਦੂਸਰੇ ਜਿਹੜੀਆਂ ਮਤਲਬ ਵੱਡੇ ਡਾਟੇ ਲਈ, ਜ਼ਿਆਦਾ ਡਾਟੇ ਲਈ ਐਪਸ ਨੇ ਉਹਨਾਂ ਨੂੰ ਆਪਾਂ ਕੁਇਕਲੀ ਸਿੱਖ ਸਕਦੇ ਹਾਂ। ਪਰ ਬੇਸਿਕ ਨੌਲੇਜ ਦੇ ਸਾਨੂੰ, ਬੇਸਿਕ ਨੌਲੇਜ ਦੇ ਲਈ ਸਾਨੂੰ ਵਰਡ, ਐਕਸੈਲ, ਆਊਟਲੁੱਕ ਅਤੇ ਪਾਵਰਪੁਆਇੰਟ ਦੀ ਨੌਲੇਜ ਕਾਫੀ ਹੈ। ਸੋ ਅਗਲੇ ਲੈਸਨਾਂ ਦੇ ਵਿੱਚ ਆਪਾਂ ਇਹਨਾਂ ਬਾਰੇ ਡਿਸਕਸ ਕਰਾਂਗੇ। ਆਪਾਂ ਐਕਸੈਲ ਤੋਂ ਸਟਾਰਟ ਕਰਾਂਗੇ, ਐਕਸੈਲ ਲੈਸਨ 1 ਤੋਂ, ਐਕਸੈਲ ਦੀ ਬੇਸਿਕ ਨੌਲੇਜ ਤੋਂ ਬਾਅਦ ਵਰਡ ਕਰਾਂਗੇ, ਫਿਰ ਆਪਾਂ ਐਕਸੈਲ ਐਡਵਾਂਸ ਕਰਾਂਗੇ, ਵਰਡ ਐਡਵਾਂਸ ਕਰਾਂਗੇ, ਪਾਵਰਪੁਆਇੰਟ ਕਰਾਂਗੇ ਅਤੇ ਆਊਟਲੁੱਕ ਕਰਾਂਗੇ। ਆਪਾਂ ਅਗਲੇ ਲੈਸਨ ਦੇ ਵਿੱਚ ਐਕਸੈਲ ਲੈਸਨ 1 ਦੇ ਵਿੱਚ ਤੁਹਾਨੂੰ ਮਿਲਾਂਗੇ। ਸਾਨੂੰ ਜੁਆਇਨ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦੀ ਹੀ ਤੁਹਾਨੂੰ ਨੈਕਸਟ ਲੈਸਨ ਦੇ ਵਿੱਚ ਮਿਲਾਂਗੇ। ਥੈਂਕ ਯੂ ਸੋ ਮੱਚ।